वाहेगुरु जी का खालसा, वाहेगुरु जी की फतेह। शमशीर दस्त विच गल करदे आ सिख कौम दे महान योधे, खालिस्तान कमांडो फोर्स दे लेफ्टिनेंट जनरल शहीद भाई हरजिंदर सिंह जिंदा दे संबंध विच दिल्ली पुलिस दे मुखी कमिश्नर वेद मरवाहा वालों प्रगट किए गए कुछ उसके अपने ख्याल, जिहड़े ख्याल उसने अपनी किताब दे विच बकायदा दर्ज किए हैं, जिहड़ी किताब उसने रिटायरमेंट होने तो बाद लिखी सी। उस किताब का सिरलेख है अनसिविल वार पैथोलॉजी ऑफ टेररिज्म इन इंडिया। इस किताब की सफ़ा नंबर 16 ते उसने एक सिरलेख दिता है कि जिंदा कोई साधारण मनुख नहीं सी। इस लिखत की विचला जो वेरवा उसने दर्ज किया वो काजी नूर मुहम्मद की 18वीं सदी के सिंघां बारे दिती गई गवाही वांग है, जिहड़ी गवाही 18वीं सदी के साडे सत्कारयोग बजुर्गां खालसा पंथ के उच्चे ते सुच्चे किरदार के हक विच गवाही उसने दिती सी काजी नूर मुहम्मद ने। वेद मरवाहा लिखता है बेशक कि वह भारत का एक कट्टर हिंदू तवी और फिरका प्रस्त पंजाबी मूल का हिंदू है, पर फिर भी वो लिखता है कि हरजिंदर सिंह जिंदा जिसनों जनरल वैद्या के कतल केस में सज़ा हुई अते बाद दे विच फांसी ते लटकाया गया वो कोई साधारण मनुख नहीं सी। ये सिर्फ एक बेतरस हत्यारा नहीं सी, उस दी शख्सियत दा एक बड़ा अनोखा पक्ष भी सी। वो जदों सख्त जख्मी सी अते जीवन मौत दी लड़ाई लड़ रहा सी उदों भी वह मखौलिया अते दिल नूं लभाउण वाला अंदाज रखदा सी। वेद मरवाहा लिखता है कि जदों मैं उस दी गिरफ्तारी तो बाद उस नूं पहली बार मिलिया तां मैं महसूस कीता सी कि वह कोई मनोरोगी नहीं, बल्कि उस दी मानसिकता दे विच ऐसे असाधारण तत् हन जिहड़े उस नूं एक वक्खरी दिख दिखण वाला इंसान स्थापित करदे हन। वेद मरवाहा अगे छोटा सिरलेख दिंदा पहली गिरफ्तारी जिहदे अनुसार जिंदा पहली बार अचानक ही 1985 विच पुलिस दे हथ लग गया। उदों दिल्ली विच लगातार बैंक लुट्टे जा रहे सन पर पुलिस नूं कोई सूह नहीं सी मिल रही। वेद मरवाहा कहिंदा कि मैनूं रोज़ाना ही भारत दे गृह मंत्री तो झारां पै रहियां सन, मीडिया विच भी दिल्ली पुलिस की दुर्गति बनी हुई सी। उदों सानूं चेत चेते भी नहीं सी कि इन्हां बैंक डकैतियां पिछे पंजाब दे दहशतगर्दां दा कोई संबंध हो सकता है। जिंदे की गिरफ्तारी एक छोटे दर्जे की जानकारी के आधार पर हुई जिसका संबंध किसी कार की चोरी के नाल सी। क्राइम ब्रांच के एडिशनल कमिश्नर आर के समराने ने मैनू एक ऐतवार की सवेर फोन करके जिंदे की गिरफ्तारी के संबंध में दसिया। उदों मैं पहली बार जिंदे नूं मिलिया और दिल्ली पुलिस नूं पता लगा सी कि उन्होंने एक अचानक मारका खोज काम कर लिया जिंदे नूं गिरफ्तार करके। मरवाहे की लिखत का अगला सिरलेख है पुछगिछ इंटरोगेशन। वेद मरवाहे अनुसार मैं अपने घरों फॉरन क्राइम ब्रांच
ਇੰਟਰੋਗੇਸ਼ਨ ਸੈਂਟਰ ਪਹੁੰਚਿਆ ਅਤੇ ਇੱਥੇ ਇਸ ਸਧਾਰਨ ਜਿਹੀ ਦਿੱਖ ਵਾਲੀ ਵਿਅਕਤੀ ਦੀ ਇੱਕ ਘੰਟੇ ਤੋਂ ਜ਼ਿਆਦਾ ਪੁੱਛਗਿੱਛ ਭਾਵ ਉਸ 'ਤੇ ਤਸ਼ੱਦਦ ਕੀਤਾ ਗਿਆ। ਮੈਂ ਉਸ ਵੱਲੋਂ ਕਹਾਣੀ ਬਿਆਨ ਕਰਨ ਦੇ ਢੰਗ ਤੋਂ ਬੜਾ ਹੀ ਅਚੰਭਿਤ ਹੋਇਆ। ਉਸ ਵੱਲੋਂ ਦੱਸੀਆਂ ਗਈਆਂ ਗੱਲਾਂ ਤੋਂ ਵੀ ਉਸ ਦੀ ਖੱਲੜੀ ਦੇ ਵਿੱਚ ਡਰ ਨਾਂ ਦੀ ਕੋਈ ਚੀਜ਼ ਨਹੀਂ ਸੀ, ਨਾ ਹੀ ਉਸ ਨੂੰ ਆਪਣੇ ਕੀਤੇ 'ਤੇ ਕੋਈ ਪਛਤਾਵਾ ਸੀ। ਸਗੋਂ ਉਹ ਤਾਂ ਬਾਲੀਵੁੱਡ ਦੀਆਂ ਫਿਲਮਾਂ ਦੇ ਅੰਦਾਜ਼ ਵਿੱਚ ਪੁਲਿਸ ਨੂੰ ਥਾਂ ਥਾਂ 'ਤੇ ਝਕਾਨੀ ਦੇ ਕੇ ਨਿਕਲਣ ਵਾਲੇ ਕਾਰਨਾਮਿਆਂ ਨੂੰ ਬੜੇ ਹੀ ਚੱਸ ਕੇ ਲੈ ਕੇ ਸੁਣਾ ਰਿਹਾ ਸੀ। ਮੇਰੇ ਸਾਹਮਣੇ ਅੰਮ੍ਰਿਤਸਰ ਸ਼ਹਿਰ ਦਾ ਇੱਕ ਨੌਜਵਾਨ ਖੜ੍ਹਾ ਸੀ ਜਿਸ ਨੇ ਸਮੁੱਚੀ ਦਿੱਲੀ ਦੀ ਪੁਲਿਸ ਨੂੰ ਵਕਤ ਪਾ ਰੱਖਿਆ ਸੀ। ਇਸ ਤੱਥ ਦੀ ਵੀ ਉਸਨੂੰ ਬੜੀ ਖੁਸ਼ੀ ਸੀ ਕਿ ਉਸ ਨੇ ਆਪਣੇ ਖਾਲਿਸਤਾਨੀ ਸੰਘਰਸ਼ ਵਿਚਲੇ ਰੋਲ ਨੂੰ ਘਟਾ ਕੇ ਦੱਸਿਆ। ਪਰ ਦਿੱਲੀ, ਜਿਸ ਨੂੰ ਉਹ ਰਾਜਧਾਨੀ ਕਹਿਣ ਦੀ ਜਿੱਦ ਕਰਦਾ ਸੀ, ਇਸ ਦਿੱਲੀ ਵਿੱਚ ਬੈਂਕ ਡਾਕਿਆਂ ਸੰਬੰਧੀ ਉਸ ਨੇ ਬੜੇ ਮਾਣ ਨਾਲ ਖੁੱਲ੍ਹ ਕੇ ਦੱਸਿਆ। ਉਸ ਦਾ ਦਿੱਲੀ ਨੂੰ ਵਾਰ ਵਾਰ ਰਾਜਧਾਨੀ ਕਹਿਣ ਤੋਂ ਵੀ ਇਹ ਹੀ ਭਾਵ ਸੀ ਕਿ ਉਹ ਦਿੱਲੀ ਪੁਲਿਸ ਦਾ ਪੂਰਾ ਮਜ਼ਾਕ ਉਡਾ ਰਿਹਾ ਸੀ। ਵੇਦ ਮਰਵਾਹਾ ਲਿਖਦਾ ਕਿ ਉਦੋਂ ਭਾਵੇਂ ਸਾਨੂੰ ਉਸ ਦੀਆਂ ਗਤੀਵਿਧੀਆਂ ਦੀ ਪੂਰੀ ਜਾਣਕਾਰੀ ਨਹੀਂ ਸੀ, ਪਰ ਉਹ ਗੱਲ ਕਰਨ ਲੱਗਿਆ ਉਹ ਭਾਰਤ ਸਰਕਾਰ ਅਤੇ ਅਸੀਂ ਖਾਲਿਸਤਾਨੀ ਸ਼ਬਦਾਵਲੀ ਦੀ ਵਰਤੋਂ ਕਰ ਰਿਹਾ ਸੀ। ਉਦੋਂ ਮੈਨੂੰ ਭਾਵ ਵੇਦ ਪ੍ਰਵਾਹਾ ਕਹਿ ਰਿਹਾ ਕਿ ਉਦੋਂ ਮੈਨੂੰ ਇਹ ਮਹਿਸੂਸ ਹੋਇਆ ਕਿ ਉਹ ਮੇਰੇ ਨਾਲ ਇੱਕ ਪੁਲਿਸ ਮੁਖੀ ਦੇ ਤੌਰ 'ਤੇ ਬਰਾਬਰ ਦੀ ਧਿਰ ਬਣ ਕੇ ਗੱਲ ਕਰ ਰਿਹਾ, ਨਾ ਕਿ ਇੱਕ ਮੁਜਰਮ ਦੇ ਤੌਰ 'ਤੇ। ਫਿਰ ਉਸ ਨੂੰ ਗੁਜਰਾਤ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਜਿੱਥੋਂ ਕਿ ਉਹ ਅਦਾਲਤ ਵਿੱਚ ਪੇਸ਼ੀ ਲਈ ਲਿਜਾਂਦੇ ਵਕਤ ਪੁਲਿਸ ਹਿਰਾਸਤ ਵਿੱਚੋਂ ਫਰਾਰ ਹੋ ਗਿਆ। ਉਸ ਤੋਂ ਬਾਅਦ ਉਸਨੇ ਬੜੇ ਦਲੇਰਾਨਾ ਕੰਮ ਕੀਤੇ, ਜਿਨ੍ਹਾਂ ਵਿੱਚ ਲਲਿਤ ਮਾਕਨ, MP ਅਰਜਨ ਦਾਸ, ਸੰਜੇ ਗਾਂਧੀ ਦੇ ਨੇੜਲੇ ਸਾਥੀਆਂ ਦਾ ਮਾਰੇ ਜਾਣਾ ਵੀ ਸ਼ਾਮਲ ਹੈ। ਦਿੱਲੀ ਅਤੇ ਪੰਜਾਬ ਵਿੱਚ ਜਿੰਦੇ ਦੇ ਨਾਂ ਦੀ ਬੜੀ ਦਹਿਸ਼ਤ ਫੈਲ ਗਈ ਸੀ। ਵੇਦ ਮਰਵਾਹਾ ਇੱਕ ਸਬ ਹੈਡਿੰਗ ਫਿਰ ਦਿੰਦਾ ਹੈ, ਉਹ ਸਬ ਹੈਡਿੰਗ ਹੈ ਦੂਸਰੀ ਮੁਲਾਕਾਤ, ਜਿਸ ਅਨੁਸਾਰ ਅਗਸਤ 1987 ਵਿੱਚ ਸਿਵਲ ਲਾਈਨਸ ਏਰੀਏ ਵਿੱਚ ਹੋਏ ਇੱਕ ਪੁਲਿਸ ਮੁਕਾਬਲੇ ਵਿੱਚ ਜਿੰਦਾ ਸਖ਼ਤ ਜ਼ਖਮੀ ਹੋ ਗਿਆ ਅਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਵੇਦ ਮਰਵਾਹਾ ਲਿਖਦਾ ਕਿ ਮੈਂ ਆਪਣੇ ਵਾਇਰਲੈਸ ਸੈੱਟ 'ਤੇ ਜਿੰਦੇ ਦੀ ਗ੍ਰਿਫਤਾਰੀ ਬਾਰੇ ਸੁਣਿਆ ਅਤੇ ਕੁਝ ਮਿੰਟਾਂ ਵਿੱਚ ਹੀ ਪੁਲਿਸ ਸਟੇਸ਼ਨ ਪਹੁੰਚ ਗਿਆ, ਜਿੱਥੇ ਜਿੰਦੇ ਨੂੰ ਇੱਕ ਸਟਰੈਚਰ 'ਚ ਪਾ ਕੇ ਐਂਬੂਲੈਂਸ ਵੱਲ ਲਿਜਾਇਆ ਜਾ ਰਿਹਾ ਸੀ। ਜਦੋਂ ਉਸਨੇ ਮੈਨੂੰ ਵੇਖ ਲਿਆ, ਉਸਨੇ ਮੁਸਕਰਾ ਕੇ ਮੇਰਾ ਸਵਾਗਤ ਕੀਤਾ। ਉਹ ਬੜੀ ਹੀ ਗੰਭੀਰ ਹਾਲਤ ਵਿੱਚ ਸੀ, ਬਹੁਤ ਜ਼ਿਆਦਾ ਜ਼ਖਮੀ ਹੋ ਚੁੱਕਾ ਸੀ, ਪਰ ਫਿਰ ਵੀ ਉਸਨੇ ਮੈਨੂੰ ਮਜ਼ਾਕੀਆ ਲਹਿਜ਼ੇ ਵਿੱਚ ਆਖਿਆ, ਮੁਬਾਰਕ ਹੋ ਆਪ ਕੋ ਬੜੀ ਤਰੱਕੀ ਮਿਲੇਗੀ, ਦਿੱਲੀ ਪੁਲਿਸ ਨੇ ਮੁਝੇ ਪਕੜ ਲਿਆ ਹੈ। ਵੇਦ ਮਰਵਾਹਾ ਲਿਖ ਰਿਹਾ ਕਿ ਮੇਰੇ ਸਾਹਮਣੇ ਉਹ ਬੰਦਾ ਸੀ ਜਿਹੜਾ ਮੌਤ ਦੇ ਮੂੰਹ ਵਿੱਚ ਜਾ ਰਿਹਾ ਸੀ, ਪਰ ਉਹ ਇਹਨਾਂ ਪਲਾਂ ਦੇ ਵਿੱਚ ਵੀ ਬੇਪਰਵਾਹ ਹੋ ਕੇ ਮਜ਼ਾਕ ਕਰ ਰਿਹਾ ਸੀ। ਮੈਂ ਦੇਖ ਰਿਹਾ ਸੀ ਉਸ ਨੂੰ ਆਪਣੇ ਕਾਰਜ ਲਈ ਮਹਾਨ ਕੁਰਬਾਨੀ ਕਰਨ ਦੀ ਤਸੱਲੀ ਵੀ ਸੀ ਅਤੇ ਪੁਲਿਸ ਨੂੰ ਨਿਯਮਾਂ ਦਿਖਾਉਣ ਦਾ ਚਾਅ ਵੀ ਸੀ। ਫਿਰ ਉਸਨੂੰ ਫੌਜੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਸਦਾ ਇਲਾਜ ਚੱਲਿਆ ਅਤੇ ਉਹ ਇੱਕ ਆਪਰੇਸ਼ਨ ਤੋਂ ਬਾਅਦ ਕਰਾਮਾਤੀ ਤੌਰ 'ਤੇ ਠੀਕ ਹੋ ਗਿਆ।
ਕਰਾਮਾਤੀ ਤੌਰ 'ਤੇ ਠੀਕ ਹੋ ਗਿਆ। ਮੈਂ ਉਸ ਨੂੰ DGP ਕ੍ਰਾਈਮ ਦੇ ਨਾਲ ਹਸਪਤਾਲ ਦੇਖਣ ਵਾਸਤੇ ਗਿਆ, ਪਰ ਵੇਦ ਮਰਵਾਹਾ ਕਹਿ ਰਿਹਾ ਕਿ ਮੈਂ ਇਸ ਵਾਰ ਪੁੱਛਗਿੱਛ ਕਰਨ ਲਈ ਨਹੀਂ ਗਿਆ, ਬਲਕਿ ਉਸ ਇਨਸਾਨ ਨੂੰ ਮਿਲਣ ਵਾਸਤੇ ਗਿਆ ਜਿਸ ਦੇ ਪ੍ਰਥਾਏ ਮੇਰੇ ਮਨ ਵਿੱਚ ਸਤਿਕਾਰ ਬਣ ਚੁੱਕਾ ਸੀ। ਮੈਂ ਇਹ ਇਕਬਾਲ ਕਰਨਾ ਚਾਹੁੰਦਾ ਹਾਂ, ਇਹ ਵੇਦ ਮਰਵਾਹਾ ਕਹਿ ਰਿਹਾ ਕਿ ਮੈਂ ਇਹ ਇਕਬਾਲ ਕਰਨਾ ਚਾਹੁੰਦਾ ਹਾਂ ਕਿ ਉਦੋਂ ਮੇਰੀਆਂ ਜਿੰਦੇ ਪ੍ਰਤੀ ਭਾਵਨਾਵਾਂ ਇੱਕ ਪ੍ਰੋਫੈਸ਼ਨਲ ਪੁਲਿਸ ਅਫਸਰ ਵਾਲੀਆਂ ਨਹੀਂ ਸਨ, ਬਲਕਿ ਪ੍ਰਸ਼ੰਸਾ ਅਤੇ ਨਿੱਘ ਵਾਲੀਆਂ ਸਨ। ਖਾਲਿਸਤਾਨ ਦੇ ਸੰਘਰਸ਼ ਦੇ ਇਸ ਸਿਪਾਸਲਾਰ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਨੂੰ ਦੁਸ਼ਮਣ ਵੱਲੋਂ ਦਿੱਤੀ ਗਈ ਇਸ ਸ਼ਰਧਾਂਜਲੀ 'ਚੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਾਲਿਸਤਾਨ ਦੀ ਸੰਘਰਸ਼ ਦੇ ਯੋਧਿਆਂ ਦੀ ਅਸਲੀ ਤਸਵੀਰ ਨਜ਼ਰ ਆ ਰਹੀ ਹੋਵੇਗੀ, ਜਦੋਂ ਭਾਈ ਹਰਜਿੰਦਰ ਸਿੰਘ ਜਿੰਦਾ ਦੇ ਸੰਬੰਧ ਵਿੱਚ ਇੱਕ ਪੁਲਿਸ ਕਮਿਸ਼ਨਰ ਵੱਲੋਂ ਦਰਸਾਏ ਗਏ ਇਹਨਾਂ ਬਿਆਨਾਂ ਬਾਰੇ ਉਹ ਪੜ੍ਹਨਗੇ ਜਾਂ ਸੁਣਨਗੇ। ਸੋ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਵਰਗੇ ਯੋਧਿਆਂ ਦੇ ਕਾਰਨਾਮਿਆਂ ਤੋਂ, ਉਹਨਾਂ ਵੱਲੋਂ ਕੀਤੀ ਹੋਈ ਮਹਾਨ ਕੁਰਬਾਨੀ ਤੋਂ ਸੇਧ ਲੈ ਕੇ ਸਿੱਖ ਕੌਮ ਦੀਆਂ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਆਜ਼ਾਦ ਸਿੱਖ ਰਾਜ ਖਾਲਿਸਤਾਨ ਨੂੰ ਸਮਰਪਿਤ ਹੋਣਗੀਆਂ, ਬਲਕਿ ਯਤਨਸ਼ੀਲ ਹੋਣਗੀਆਂ। ਇਹ ਨਿਸ਼ਚਾ ਹੈ, ਇਹ ਵਿਸ਼ਵਾਸ ਹੈ, ਕਿਉਂਕਿ ਇਹ ਸੰਘਰਸ਼ 20ਵੀਂ ਸਦੀ ਦੇ ਮਹਾਨ ਸ਼ਹੀਦ ਦਮਦਮੀ ਟਕਸਾਲ ਦੇ ਮੁਖੀ, ਸੰਤਾਂ ਦੇ ਸੰਤ, ਜਰਨੈਲਾਂ ਦੇ ਜਰਨੈਲ, ਅੱਤ ਸਤਿਕਾਰਯੋਗ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭਿਆ ਗਿਆ, ਜਿਹੜਾ ਹੱਕ, ਸੱਚ, ਇਨਸਾਫ ਅਤੇ ਧਰਮ 'ਤੇ ਆਧਾਰਿਤ ਹੈ। ਸੋ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਸਮੇਤ ਸਮੂਹ ਖਾਲਿਸਤਾਨੀ ਯੋਧਿਆਂ ਸ਼ਹੀਦਾਂ ਦੀ ਕੁਰਬਾਨੀ ਨੂੰ ਯੂਨਾਈਟਡ ਖਾਲਸਾ ਦਲ UK ਦੀ ਤਰਫੋਂ ਕੇਸਰੀ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।